96 तो मैं तो इंडिपेंडेंट काम करता रहा भाजी। साढ़े को बड़िया वरायटियां है तंदूरी चिकन है, चिकन फ्राई, चिकन पकौड़ा, चिल्ली चिकन कर करा के सारा साढ़ा 35-40 किलो माल लग जाता जी रोज़ का। असी इनू फटाफट एक सीख के बीच ही दो ढाई ढाई मुर्गे डेढ़ डेढ़ मुर्गा कि लैग पीस पूरा खिल गया जी। सत श्रीकाल जी सारू, मैं थोड़ा अपना छोटा भरा जसमीत सिंह फ्रॉम बब्बी फिश एंड चिकन कॉर्नर, अज थानू असी बना दिखा रहे हैं जी साड़ी दुकान का स्पैशल तंदूरी चिकन किदा बनता। ये वास्ते सब तो पहला असी लाँगे हैंकड़ दही जी। दही के बीच असी पावांगे अपनी लसन अदरक की पेस्ट, असी लाल मिर्च नहीं यूज करते, असी पावांगे जी अपनी हरी मिर्च। हरी मिर्च पा के नाल पावांगे जी असी अपनी अजवाइन। थोड़ा जिहा जीरा पाउडर, नमक, गरम मसाला। तेनू कलर लाने वास्ते असी लाँगे जी अपनी देगी मिर्च। इन्हें सारे पा के असी इनू असी चंगी तरह मिक्स करांगे जी। इनू घट्टो घट्ट 2-5 मिनट चंगी तरह हाथ मारना ता कि चंगी तरह मिक्स हो सके। जड़े मसाले असी पाए आ वह चंगी तरह आपस में दही के नाल मैरीनेशन ऐसी चंगी तरह बन सके। जिन्ना इनू मिक्स करांगे जी अभी देगी मिर्च पाई है, देगी मिर्च का कलर उदा ही वधिया आएगा जी। तुसी देख रहे हो कलर साड़ा घट है, उहदे वास्ते सानू थोड़ी देगी मिर्च अपनी होर पानी पएगी कलर वास्ते। इहनू जिन्ना हाथ मारांगे जिन्ना इहनू मुलायम कर सकदे आ वध तों वध इहनू मुलायम करना पएगा जी। लोकी अपने पता नहीं कड़े कड़े सीक्रेट मसाले पाउंदे आ, असी नहीं पाते, असी अपने नॉर्मल नैचुरल हर्ब्स जड़ियाँ होंगे बेसिक वो ही अपनी सारी दुकानदारी अपनी तैयार करी दी है जी। ये साड़ा मिश्रण पूरा जो मसाला है तैयार हो चुका है, तो यह जो साढ़े मुर्गे है हूँ असि ट्रांसफर करांगे। इनू चंगी तरह मिक्स करांगे ता कि इस कोटिंग मसाले की चंगी तरह हो सके। जिन्ना कोटिंग चंगी होएगी नमक मिर्च का चंगी तरह लगेगा। तुम ये देख सकते असी इस कट लगाए हुए हैं, ये वास्ते लाए जी मसाला चंगी तरह अंदर रच सके। इनू घट्टो घट्ट भाई 5-7-10 मिनट मसाले डिप रहन दईदा ता कि नमक मिर्ची चंगी तरह मिक्स हो सके। डिपिंग हो गई हुई है पूरी चंगी तरह, हूँ इसनों असी 10-15 मिनट इनू डिप रहन देंगे ता कि नमक मिर्ची मसाला चंगी तरह रच सके। पंद्रह तो 20 मिनट जी चिल्ली चिकन कर करा के सारा साढ़ा 35-40 किलो माल लग जाता जी रोज़ का। कस्टमर की भाई डिमांड से डिपेंड है, कई बार टूरिस्ट ज़्यादा आता है तो फिर डिमांड ज़्यादा निकल आती है। अजकल ब्याह शादी का सीजन चला पे, लोकल घट है तो टूरिस्ट ज़्यादा आए तो कारण फिर डिमांड ज़्यादा निकल आती है जी। हूँ इन सीखा लावे, सीखा ला के तंदूर से हाफ कुक करके रखा, फुल कुक ही कस्टमर की हम डिमांड से ही करीदा भाजी। 15-20 मिनट इनू डिप करके रखी है ता कि नमक मिर्च मसाला चंगी तरह रच सके। बाकी
ਭਾਜੀ ਕੰਮ ਮੈਂ ਤੀਜੀ ਜਨਰੇਸ਼ਨ ਆ ਮੇਰੀ ਆ ਪਹਿਲਾਂ ਸਾਡੇ ਦਾਦਾ ਜੀ ਨੇ ਹਲਵਾਈ ਦਾ ਕੰਮ ਕੀਤਾ ਫਿਰ ਪਿਤਾ ਜੀ ਨੇ ਕੀਤਾ 96 ਤੋਂ ਮੈਂ ਤੇ ਇੰਡੀਪੈਂਡੈਂਟ ਕੰਮ ਕਰਦਾ ਰਿਹਾ ਮਾਰੇ ਕਿਰਪਾ ਨਾਲ ਪਹਿਲਾਂ ਛੋਟੀ ਸੀ ਦੁਕਾਨ ਹੁਣ ਮਾਰੇ ਨੇ ਕਿਰਪਾ ਕੀਤੀ ਤੁਹਾਡੇ ਭਰਾਵਾਂ ਦਾ ਪਿਆਰ ਮਿਲਿਆ ਅਤੇ ਦੁਕਾਨਦਾਰ 50 ਮੈਂਬਰ ਦੀ ਸਾਡੇ ਕੋਲ ਸਿਟਿੰਗ ਹੈਗੀ ਆ ਸਵੇਰੇ ਸਾਡੀ ਟਾਈਮਿੰਗ ਹੈਗੀ ਆ ਭਾਜੀ ਸਵੇਰੇ 12 ਵਜੇ ਤੋਂ ਲੈ ਕੇ ਰਾਤੀ 11 ਵਜੇ ਤੱਕ ਜੀ ਤੁਹਾਡੇ ਕੋਲ ਫੈਮਿਲੀ ਰੈਸਟੋਰੈਂਟ ਹੈ ਅੰਦਰ ਆਰਾਮ ਨਾਲ 40 ਤੋਂ 45 ਬੰਦੇ ਆਰਾਮ ਨਾਲ ਬਹਿ ਕੇ ਖਾਣੇ ਦਾ ਆਪਣਾ ਇੰਜੋਏ ਕਰ ਸਕਦੇ ਜੀ ਕਦੀ ਵੀ ਆਓ ਤੁਹਾਨੂੰ ਛੋਟੇ ਭਰਾ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ ਇਹ ਤੁਸੀਂ ਹੁਣ ਦੇਖਦੇ ਪਏ ਹੋ ਸਾਡੇ ਇਹ ਲੱਗ ਚੁੱਕੇ ਆ ਹੁਣ ਅਸੀਂ ਇਹਨੂੰ ਆਪਣੇ ਤੰਦੂਰ 'ਚ ਲਾਵਾਂਗੇ ਸਿੱਖਾਂ ਦੇ ਨਾਲ ਜਾਂ ਸਿੱਖਾਂ ਦੇ ਹੱਥ ਦੇ ਹੋ ਇਹ ਇੱਕ ਮੁਰਗਾ ਲੱਗ ਗਿਆ ਅਸੀਂ ਇਹਨੂੰ ਫਟਾਫਟ ਇੱਕ ਸੀਖ ਦੇ ਵਿੱਚ ਹੀ ਦੋ ਦੋ ਢਾਈ ਢਾਈ ਮੁਰਗੇ ਡੇਢ ਡੇਢ ਮੁਰਗਾ ਆਪ ਪਰੋਲੀ ਦਾ ਤਾਂ ਕਿ ਟਾਈਮ ਸੇਵ ਹੋ ਜਾਵੇ ਕਰਨੇ ਤਾਂ ਸਾਰੇ ਹੀ ਆ ਵੇਚਣੇ ਤਾਂ ਸਾਰੇ ਹੀ ਆ ਕਦੀ ਛੋਟੇ ਭਰਾ ਦੀ ਦੁਕਾਨ ਤੇ ਆਓ ਸੇਵਾ ਦਾ ਮੌਕਾ ਦਿਓ ਸਾਨੂੰ ਹੀ ਭਾਈ ਤੰਦੂਰ ਤੰਦੂਰ ਤੇ ਡਿਪੈਂਡ ਆ ਕੋਈ ਤੰਦੂਰ ਛੋਟੇ ਹੁੰਦੇ ਆ ਕੋਈ ਵੱਡੇ ਹੁੰਦੇ ਆ ਸਾਡਾ 3 ਪੈਰ ਦਾ ਤੰਦੂਰ ਆ ਤਕਰੀਬਨ 25-30 ਸੀਖਾਂ ਆ ਜਾਂਦੀਆਂ ਜੀ ਉਹਦੇ ਵਿੱਚ ਜਦੋਂ ਫਿਰ ਤੰਦੂਰੀ ਸੇਕਾ ਲਾ ਦਈਏ ਤੰਦੂਰ ਦਾ ਸੇਕਾ ਘੱਟ ਜਾਂਦਾ ਫਿਰ ਹੋਰ ਕੋਈ ਕੰਮ ਨਹੀਂ ਹੁੰਦਾ ਉਹਦੇ ਕਾਰਨ ਸਾਡੀ ਦੁਕਾਨਦਾਰੀ ਵੀ ਡਿਸਟਰਬ ਨਾ ਹੋਵੇ ਨਾਲੋਂ ਨਾਲ ਚੱਲਦੀ ਰਹੇ ਔਰਡਰ ਲੱਗਦੇ ਰਹਿਣ ਤੇ ਉਹਦੇ ਹਿਸਾਬ ਨਾਲ ਆਪਾਂ ਥੋੜ੍ਹੀਆਂ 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 ਕਰਕੇ ਲਾਈ ਦੀਆਂ 5-5 7-7 ਕਰਕੇ ਲਾਈ ਦੀਆਂ ਤਾਂ ਕਿ ਬਾਕੀ ਹੋਰ ਕਸਟਮਰ ਦਾ ਜਿਹੜਾ ਔਰਡਰ ਆਵੇ ਚਪਾਤੀ ਪਰਾਂਠਾ ਨਾਨ ਉਹ ਵੀ ਵਿੱਚ ਲੱਗ ਸਕਣ ਇਹਦਾ ਇਹ ਸਾਡੀਆਂ ਸੀਖਾਂ ਲੱਗ ਚੁੱਕੀਆਂ ਜੇ ਇਹ ਸਾਡੀਆਂ ਸੀਖਾਂ ਲੱਗ ਚੁੱਕੀਆਂ ਇਹ ਹੁਣ ਜਾ ਰਹੀਆਂ ਤੰਦੂਰ ਜਿਹਾ ਇਹਨੂੰ ਹਾਫ ਕੁੱਕ ਕਰਾਂਗੇ ਜੀ ਅਸੀਂ ਭਾਅ ਜੀ ਤਕਰੀਬਨ ਇਹਨੂੰ ਲੱਗ ਹੀ ਜਾਂਦੇ 15-20 ਮਿੰਟ ਲੱਗ ਜਾਂਦੇ ਜੀ ਭਾਅ ਜੀ ਸਾਡੇ ਕੋਲ ਬੜੀਆਂ ਵਰਾਇਟੀਆਂ ਹੈਗੀਆਂ ਨੇ ਤੰਦੂਰੀ ਚਿਕਨ ਹੈ ਚਿਕਨ ਫਰਾਈ ਚਿਕਨ ਪਕੌੜਾ ਇਹ ਸੀਖਾਂ ਲਾ ਕੇ ਭਾਅ ਜੀ ਤੰਦੂਰ ਜਿਹਾ ਨੂੰ ਹਾਫ ਡਾਊਨ ਕਰਾਂਗੇ ਜੀ ਹਾਂਜੀ ਹਾਂਜੀ ਇੱਕ ਇੱਕ ਮੁਰਗੇ ਦੀ ਸੀਖ ਹੁੰਦੀ ਹੈ ਜੀ ਮੁਰਗਾ ਡੇਢ ਮੁਰਗਾ ਮੁਰਗਾ ਡੇਢ ਮੁਰਗੇ ਦੀ ਆ ਜਾਂਦੀ ਸੀਖ ਹਾਂਜੀ ਇਹਨੂੰ ਫਿਰ ਹੁਣ ਅਸੀਂ ਇਸ ਤੋਂ ਬਾਅਦ ਤੰਦੂਰ 'ਚ ਲਾਵਾਂਗੇ ਜੀ ਓਕੇ ਭਾਅ ਜੀ ਤੰਦੂਰ ਸਾਡਾ ਤਿਆਰ ਹੈ ਜੀ ਤਪਿਆ ਇਹ ਮੁਰਗੇ ਸਾਡੇ ਤਿਆਰ ਆ ਇਹਨੂੰ ਇਹ ਤੰਦੂਰ 'ਚ ਸੈੱਟ ਕਰਾਂਗੇ ਜੀ 15-20 ਮਿੰਟ ਲੱਗਦੇ ਭਾਅ ਜੀ ਇਹਨੂੰ ਹੁਣ ਤੁਸੀਂ ਦੇਖ ਸਕਦੇ ਹੋ ਹੋਰ ਵੀ ਇਹ ਲੱਗਾ ਹੋਇਆ ਔਰਡਰ ਫਿਸ਼ ਟਿੱਕਾ ਅਸੀਂ ਤਾਂ ਥੋੜ੍ਹਾ ਥੋੜ੍ਹਾ ਕਰਕੇ ਲਾਈਦਾ ਵੈ ਕਿ ਹਾਂ ਵੀ ਬਾਕੀ ਜਿਹੜੇ ਔਰਡਰ ਹੋਵੇ ਉਹ ਨਿਕਲ ਸਕਣ ਰੱਖਣਾ 15-20 ਮਿੰਟ ਭਾਅ ਜੀ ਡਮਰੂ ਲਓ ਭਾਅ ਜੀ ਤੰਦੂਰੀ ਮੁਰਗਾ ਸਾਡਾ ਤਿਆਰ ਜੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਲੈਗ ਪੀਸ ਪੂਰਾ ਖਿਲ ਗਿਆ ਜੇ ਚੈਸ ਦਾ ਪੀਸ ਪੂਰਾ ਖਿਲ ਗਿਆ ਇਕੱਲਾ ਇਕੱਲਾ ਲਾਰੇ ਦੀ ਬਾਹਰ ਆ ਗਈ ਜੇ ਇਹ 70-80% ਰੈਡੀ ਟੂ ਸਰਵ ਹੈਗਾ ਅਸੀਂ ਇੱਦਾਂ ਹੀ ਸਾਰੇ ਮੁਰਗੇ ਆਪਣੇ ਹਾਫ ਕੁੱਕ ਕਰਕੇ ਰੱਖ ਲਈਦੇ ਆ ਤੁਸੀਂ ਇਹ ਵੀ ਦੇਖ ਸਕਦੇ ਹੋ ਹਾਫ ਕੁੱਕ ਕਰਕੇ ਰੱਖ ਸਕਦੇ ਹੋ ਕੌਣ ਕਸਟਮਰ ਡਿਮਾਂਡ ਆਉਂਦੀ ਹੈ ਬਟਰ ਚਿਕਨ ਦੀ ਭਾਈ 60-70% 70-80% ਪੱਕ ਚੁੱਕੇ ਹੋਏ ਜੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਸੌਫਟ ਹੋਇਆ ਪੂਰਾ ਗਲਿਆ ਜੀ ਹੈ ਰੈਡੀ ਟੂ ਸਰਵ ਤੁਸੀਂ ਕਹਿ ਸਕਦੇ ਹੈਗੇ ਜੀ ਇਹਨੂੰ 2 ਮਿੰਟ ਹੋਰ ਸੇਕ ਲਵਾ ਕੇ ਅਸੀਂ ਰੈਡੀ ਟੂ ਸਰਵ ਕਰ ਦਈਦਾ ਕਸਟਮਰ ਆਓ ਆਉਂਦੇ ਆ ਅਸੀਂ ਉਹਨਾਂ ਨੂੰ ਕੋਈ ਤੰਦੂਰੀ ਚਿਕਨ ਮੰਗੇ ਬਟਰ ਚਿਕਨ ਮੰਗੇ ਅਸੀਂ ਉਹਨੂੰ ਬੜੇ ਪਿਆਰ ਦੇ ਨਾਲ ਸਰਵ ਕਰ ਦਈਦਾ ਜੀ ਭਾਈ ਸਾਡੀ ਦੁਕਾਨ ਹੈਗੀ ਬੱਬੀ ਫਿਸ਼ ਐਂਡ ਚਿਕਨ ਕੋਰਨਰ ਕ੍ਰਿਸਟਲ ਚੌਂਕ ਕੂਪਰ ਰੋਡ ਅੰਮ੍ਰਿਤਸਰ ਭੰਡਾਰੀ ਪੁਲ ਚੜ੍ਹਨ ਤੋਂ ਪਹਿਲਾਂ ਜੀ ਲੈਫਟ ਹੈਂਡ ਸਾਈਡ 'ਤੇ ਤੁਹਾਡੇ ਛੋਟੇ ਭਰਾ ਦੀ ਦੁਕਾਨ ਜੇ ਜ਼ਰੂਰ ਆਓ ਸੇਵਾ ਦਾ ਮੌਕਾ ਦਿਓ ਜੀ ਇੱਕ ਵਾਰੀ ਥੈਂਕ ਯੂ